ਜਾਈਏ ਆਪਾਂ ਇਹ ਵੀ ਕਹਿ ਸਕਦੇ ਹਾਂ where did my podcasting go? Okay, well, I don't know, I switched. ਆਪਾਂ ਇਹ ਵੀ ਕਹਿ ਸਕਦੇ ਹੈਗੇ ਆ ਕਿ ਜਿੱਥੇ ਆਪਣੇ ਲੋਕੀ ਜਾਂਦੇ ਆਪਣੀ ਜਗ੍ਹਾ ਬਣਾ ਕੇ ਬਹਿ ਜਾਂਦੇ, but yes, and okay, here, I'm going to be fair. I do understand that. ਕਿ what a lot of times does happen is ਕਿ ਜਦੋਂ ਆਪਣੀ ਜਗ੍ਹਾ ਬਣਾਉਂਦੇ, it's not like ਕਿ ਗੋਰਿਆਂ ਨੂੰ ਧੱਕੇ ਨਾਲ ਮੂਵ ਕਰਨ, ਉਹ ਆਪੇ ਚਲੇ ਜਾਂਦੇ ਆ, ਦੂਜੀ ਜਾਤ ਆਪੇ ਭੱਜ ਜਾਂਦੀਆਂ ਕਿ ਅਸੀਂ ਇੱਥੇ ਰਹਿਣਾ ਹੀ ਨਹੀਂ ਹੈਗਾ, or some have no damn problem with it, right? They're like, oh, this is great. They're so kind, right? Whatever. But this is actually happening out there. ਅਤੇ ਰੇਸਿਜ਼ਮ ਦਾ ਹੁਣ ਜਿਹੜਾ ਹੈਗਾ ਆ ਪਹਿਲਾਂ ਵੀ ਹੋ ਚੁੱਕਿਆ, ਨਵੀਂ ਗੱਲ ਕੋਈ ਨਹੀਂ ਹੈਗੀ, ਥੋੜ੍ਹਾ ਚੱਲੀ ਖਲਾਰਾ ਜਿਹਾ ਪੈਂਦਾ ਹੁੰਦਾ ਨੇ, calms down, people shut up, racism ਜਿਹੜਾ ਹੈਗਾ ਕਈ ਲੋਕਾਂ ਦੇ ਦਿਲਾਂ ਦੇ ਵਿੱਚ ਹੈਗਾ, and it's not easy to get rid of, okay? It's, like I said, it's hammered into them, okay? And whatever the reason, some are just grown in that way, right? They're ਹਿਸਾਬ ਨਾਲ feed ਕੀਤੇ ਗਏ ਹੋਏ ਆ ਕਿ ਆਹ ਨਹੀਂ ਚੰਗਾ, ਉਹ ਨਹੀਂ ਚੰਗਾ, right? And they don't let their children make that decision of who they want to deal with. And I don't think you really have a choice at this point. ਕਿ ਤੁਸੀਂ ਕਿਹਨਾਂ ਡੀਲ ਕਰਨਾ, ਤੁਸੀਂ ਕਿਹਨਾਂ ਨਹੀਂ ਡੀਲ ਕਰਨਾ ਹੈਗਾ, ਹੈ ਨਾ? ਤੁਸੀਂ workplace 'ਤੇ ਜਾਂਦੇ ਹੋ, ਤੁਸੀਂ traffic 'ਚ ਫਸੇ ਹੋ, can you imagine just hating everyone around you? So maybe that's why they made their little town. Where they're going to make their own highways and shit too? Who knows, right? But it started, okay? But how can ਇੱਕ ਬੰਦਾ ਕਿਵੇਂ ਕਲੇਮ ਕਰ ਸਕਦਾ ਕਿ ਸਾਡੀ ਜ਼ਮੀਨ ਆ, ਸਾਡੀ ਜਗ੍ਹਾ ਆ? ਜਿਵੇਂ ਹੁਣ ਪੰਜਾਬ ਆ, ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਯੂਪੀ ਤੋਂ ਭਈਏ ਆ ਗਏ, ਜਿੱਥੋਂ ਵੀ ਭਈਏ ਆ ਗਏ, ਠੀਕ ਹੈ ਨਾ? ਉੱਥੇ ਰਹਿ ਰਹੇ ਆ, ਕੋਠੀਆਂ ਲੈ ਰਹੇ ਆ, ਮਿਹਨਤ ਕਰ ਰਹੇ ਆ। ਮੈਨੂੰ ਬਸ ਕੱਲ੍ਹ ਪਰਸੋਂ ਇਹ ਖਬਰ ਦੇਖੀ ਸੀ ਕਿ ਜਿੱਥੇ ਉਹ ਦੱਸਿਆ ਕਿ ਉਹਨਾਂ ਨੇ ਯੂਪੀ ਵਾਲੇ ਨੇ ਜੀ ਜੱਟਾਂ ਦੀ ਕੁੜੀ ਭਜਾ ਲਈ, ਓਕੇ? ਅਤੇ ਪਹਿਲਾਂ ਉਹਨਾਂ ਨੂੰ ਇੱਕ ਹੋਰ ਪਿੰਡੋਂ ਕੱਢਿਆ, ਉੱਥੇ ਵੀ ਜੱਟਾਂ ਦੀ ਕੁੜੀ ਭਜਾ ਕੇ ਲੈ ਗਏ ਸੀ। ਹੁਣ ਨਾਓ ਆਪਾਂ ਭਈਏ ਨੂੰ ਕਹਿਣਾ ਕਿ ਭਈਏ ਮਾੜੇ ਆ, ਠੀਕ ਹੈ ਕਿ ਨਹੀਂ? ਉਹ ਤਾਂ ਇੱਥੇ ਮੂਵ ਹੋ ਗਿਆ, ਰਾਈਟ? ਜਿਵੇਂ ਕਿ ਲੋਕ ਦੂਜੇ ਮੁਲਕਾਂ ਤੋਂ US ਮੂਵ ਜਾਂ ਦੂਜੀ ਕੰਟਰੀਆਂ 'ਚ ਮੂਵ ਹੁੰਦੇ ਤਾਂ ਉਹ ਦੂਜੀ ਜਾਤਾਂ ਨਾਲ ਵਿਆਹ ਕਰਾ ਲੈਂਦੇ ਆ, ਠੀਕ ਹੈ ਨਾ? ਹੁਣ ਗੋਰੇ ਕਹਿਣ ਕਿ ਜਿੱਦਾਂ ਕਾਲੇ ਆਏ ਸੀ ਇੱਥੇ ਕਿ ਗੋਰਿਆਂ ਨਾਲ ਇਹਨਾਂ ਨੇ ਵਿਆਹ ਕਰਵਾ ਲਏ, ਬੜਾ ਮਾੜਾ ਕੀਤਾ, ਇਹ ਕੀਤਾ, ਠੀਕ ਹੈ ਨਾ? ਉਹਨਾਂ you get where I'm going with this, I guess, okay? Now, ਕਹਿੰਦੇ ਆ ਕਿ ਕੁੜੀ ਦੇ ਜਿਹੜੇ ਰਿਸ਼ਤੇਦਾਰ ਘਰਦਿਆਂ ਨੇ ਉਹ ਭਈਏ ਦੇ ਪੈਰਾਂ ਦੇ ਵਿੱਚ ਪੱਗਾਂ ਰੱਖੀਆਂ, ਠੀਕ ਹੈ ਨਾ? ਇੱਥੇ ਤੱਕ ਗੱਲ ਆ ਗਈ, ਪੱਗਾਂ ਰੱਖੀਆਂ, ਅਤੇ ਉਹ ਪਤਾ ਨਹੀਂ ਮੰਨਿਆ ਜਾਂ ਨਹੀਂ ਮੰਨਿਆ। I was like, oh wow, okay, it's come to this now. ਮੇਰੀ ਗੱਲ ਹੈਗੀ, takes two to tango, you know what I mean? ਕਿ ਆਹ ਕੁਛ ਚੱਲ ਰਿਹਾ ਆ, ਜਿਵੇਂ ਮੈਂ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕੀ ਹਾਂ, ਜਿਹੜੇ ਇਹ ਭਈਏ ਭੁਈਏ ਜੋ ਵੀ ਹੈਗੇ ਆ, ਪਹਿਲਾਂ ਇਹ ਤੁਸੀਂ ਆਪਣੇ ਹੈ ਨਾ ਪੰਜਾਬ 'ਚ ਬੁਲਾ ਲਏ, ਫਿਰ ਤੁਸੀਂ ਲੇਜ਼ੀ ਲੋਕਾਂ ਨੇ ਭਈਏ ਕੰਮ ਕਰਦੇ ਹੈਗੇ ਆ। ਫਾਰਮਿੰਗ ਜਿਹੜੀ ਸੀ ਨਾ, ਉਹ ਕਹਿੰਦੇ ਜੱਟ ਅਸੀਂ ਆ। I mean, yeah, what is a jat? A jat is a farmer, right? Grows his own food, does everything. Well, I guess they're the new jats, ਠੀਕ ਹੈ ਨਾ? We can't blame anyone else but our own selves, okay? So anyways, like I was saying, ਉਹ ਆਪਣਾ ਜੱਟਾਂ ਦੀ ਖੇਤੀ ਕਰਦੇ ਆ, ਘਰ ਸਾਂਭਣ ਲੱਗ ਪਏ ਆ, ਸਪਰਮ ਬੈਂਕਾਂ 'ਚ ਸਪਰਮ ਦਿੰਦੇ ਹੈਗੇ, ਜਿਹੜੇ IVF ਹੁੰਦੇ ਬੱਚੇ ਵੀ ਉਹਨਾਂ ਦੇ ਅੱਗੇ ਜੰਮ ਰਹੇ, ਤੁਸੀਂ ਮੰਨੋ ਚਾਹੇ ਨਾ ਮੰਨੋ, ਠੀਕ ਹੈ ਕਿ ਨਹੀਂ? ਸੱਚੀ ਗੱਲ ਹੈਗੀ, ਉਹ ਤਾਂ ਲੱਗਣੀ ਆ, ਰਾਈਟ? ਇਹਨਾਂ ਨੂੰ ਘਰ ਸਾਂਭ ਦਿੱਤੇ ਆ ਕਿ ਅਸੀਂ ਚੱਲੇ ਹਾਂ ਬਾਹਰ ਨੂੰ, ਸਾਡੇ ਘਰ ਦੀ ਸਫਾਈ ਕਰਦਿਆ ਕਰਿਓ, ਜੇ ਅਸੀਂ ਆਵਾਂਗੇ, ਹੈ ਨਾ? ਭਾਵੇਂ ਸਾਡੇ ਗਰਦਨਾਂ ਵੱਢ ਦਿਓ ਤੁਸੀਂ ਆਉਂਦਿਆਂ ਨੂੰ, ਰਾਈਟ? ਇਹਨਾਂ ਨੂੰ ਪੰਜਾਬ ਸਾਂਭ ਦਿੱਤਾ ਆ, ਕਿਉਂਕਿ ਪੰਜਾਬ ਸਾਰਾ ਬਾਹਰ ਨਿਕਲਿਆ, ਅਤੇ ਫਿਰ ਲੋਕ ਕਹਿੰਦੇ ਜੀ ਪੰਜਾਬ ਵਿੱਚ ਕੰਮ ਨਹੀਂ ਹੈਗਾ, ਅਤੇ ਉਹ ਵੀ ਕਰੀ ਜਾਂਦੇ ਆ। ਪੰਜਾਬ ਦੇ ਵਿੱਚ ਪੈਸਾ ਨਹੀਂ ਹੈਗਾ, ਪੰਜਾਬ ਦੇ ਵਿੱਚ ਨਸ਼ੇ ਬੜੇ ਹੈਗੇ, ਨਸ਼ੇ ਤਾਂ ਹਰ ਪਾਸੇ ਹੈਗੇ, ਪੰਜਾਬ ਨੂੰ ਨਸ਼ਿਆਂ 'ਚ ਲਾਤਾ। ਬਹਾਨੇ, I'm gonna say it, ਬਹਾਨੇ ਆਪਾਂ ਕਿੰਨੇ ਵੱਡੇ ਕੱਢ ਲੈਂਦੇ। I have seen stories, I'm gonna be fair, I have seen stories of people that have so many degrees ਅਤੇ ਉਹਨਾਂ ਨੂੰ ਜੋਬਾਂ ਨਹੀਂ ਮਿਲਦੀਆਂ, ਠੀਕ ਹੈ ਨਾ? ਬਟ ਜਿਹੜੇ ਬੰਦੇ ਨੇ ਕੁਛ ਕਰਨਾ, ਉਹਨਾਂ ਨੂੰ ਕਿਤੇ ਵੀ ਜਾ ਕੇ ਕੁਛ ਕਰ ਲੈਣਾ ਆ। ਸੋ ਆਪਣੇ ਦੇਸ਼ ਛੱਡ ਕੇ ਬਾਹਰਲੇ ਮੁਲਕ ਭੱਜਣ ਦੀ ਕੋਈ ਲੋੜ ਨਹੀਂ ਹੈਗੀ। ਅਤੇ ਜਦੋਂ ਮਰਦੇ ਹਾਂ ਜੀ ਅਸੀਂ, ਸਾਡੀਆਂ ਅਸਥੀਆਂ ਪਿੰਡ ਪਾ ਕੇ ਆਉਣੀਆਂ, ਸਾਡੀ ਅਸਥੀਆਂ ਉੱਥੇ ਪੰਜਾਬ ਆ ਕਾਸਟਲੀ। I want to know why? ਕਿਉਂ? ਕੀ ਗੱਲ ਆ? ਜੇ ਸਾਰੀ ਉਮਰ 'ਚ ਕੱਟੀ ਆ, ਇੱਥੇ ਸਾਰੇ ਲੇਬਰ ਕੀਤੀ, ਘਰ ਬਣਾਏ ਆ, ਸਾਰੀ ਜ਼ਿੰਦਗੀ ਇੱਥੇ ਰੋਲਤੀ, ਤੁਸੀਂ ਆਪਣੀ ਅਸਥੀਆਂ ਪੰਜਾਬ ਲੈ ਕੇ ਜਾਣੀਆਂ, ਕੀ ਗੱਲ ਆ? ਇੱਥੇ ਓਸ਼ਨ ਸੈੱਟ ਨਹੀਂ ਹੈਗਾ। and I will tell you like it is. ਕਿਸੇ ਨੂੰ ਚੰਗਾ ਲੱਗੇ, ਕਿਸੇ ਨੂੰ ਮਾੜਾ ਲੱਗੇ, ਜੋ ਗੱਲ ਹੈਗੀ ਆਪਾਂ ਕਹਿ ਦੇਣੀ ਆ, ਠੀਕ ਹੈ ਨਾ? ਆਸੀਆਂ ਦਾ ਬੜਾ ਰਿਵਾਜ ਹੈ ਜੀ। ਹੁਣ ਤਾਂ ਮੈਂ ਸੁਣਿਆ, I've talked to people in different countries too about this, ਕਿ ਜਿਹੜੀ ਆਸੀਆਂ ਦਾ ਕੀ ਚੱਕਰ ਆ, ਪੰਜਾਬ ਲੈ ਕੇ ਜਾਣੀ, ਫਲਾਨੀ ਜਗ੍ਹਾ ਲੈ ਕੇ ਜਾਣੀ। They're like, no, ਹੁਣ ਤਾਂ ਜ਼ਿਆਦਾ ਲੋਕ ਇੱਥੇ ਪਾਉਣਾ ਪਾ। ਮੈਂ thank the Lord, ਠੀਕ ਹੈ ਕਿ ਨਹੀਂ? ਪਰਮਾਤਮਾ ਦਾ ਸ਼ੁਕਰ ਆ, ਕਿਉਂਕਿ ਤੁਸੀਂ ਏਅਰ ਇੰਡੀਆ ਜਿਹੜੀ ਫਲਾਈਟ ਕ੍ਰੈਸ਼ ਹੋਈ ਸੀ, ਕਿ ਤੁਸੀਂ ਨੋਟਿਸ ਕੀਤਾ ਹੋਣਾ ਕਿ ਕਿੰਨੀ ਫੈਮਲੀ ਆਸੀਆਂ, ਕੋਈ ਬੰਦਾ ਲੈ ਕੇ ਆਇਆ ਸੀ, ਕੋਈ ਕਿਸੇ ਦੇ ਫਿਊਨਰਲ ਚੱਲੇ ਸੀ ਉੱਧਰ ਨੂੰ, ਠੀਕ ਹੈ? ਕਿੰਨੀ ਦੁਨੀਆ ਪੂਰੀ ਹੋਈ ਆ। ਅਤੇ ਅਗੇਨ, ਅਤੇ ਜਿੱਥੋਂ ਲਿਖੀ ਹੈ ਤੁਸੀਂ ਜਾਣਾ ਹੈ, ਅਤੇ ਜਾਣਾ ਹੀ ਆ, ਠੀਕ ਹੈ ਕਿ ਨਹੀਂ? ਕਿੱਥੇ ਭੱਜ ਲਾਂਗੇ ਆਪਾਂ? ਬਟ ਬੰਦੇ ਕੋਲ ਜ਼ਹਿਰ ਖਾਣ ਲਈ ਪੈਸੇ ਨਹੀਂ ਹੁੰਦੇ ਉਸ ਵੇਲੇ ਫਿਊਨਰਲ ਤੋਂ ਬਾਅਦ, ਅਤੇ ਇਹ ਕਹਿੰਦੇ ਸਾਡੇ ਆਸੀਆਂ ਫਲਾਨੀ ਜਗ੍ਹਾ ਪਾਇਓ। ਇਹ ਗੱਲ ਮੈਂ ਪਤਾ ਕੀ ਸੁਣੀ ਲੋਕਾਂ ਦੀ, ਲੋਕ ਕੀ ਕਹਿਣਗੇ?
ਲੋਕ ਗੱਲਾਂ ਕਰਦੇ ਆ ਲੋਕੀ ain't paying for that flight and your bills when you're gone, right? So, and I think it's the first generational people ਜਿਹੜੇ ਨਵੇਂ ਆਏ ਸੀਗੇ ਇੰਡੀਆ ਤੋਂ like ਜਿਨ੍ਹਾਂ ਦੇ first ਪਹਿਲੀ ਵਾਰੀ okay how do I say this first generation ਲੋਕੀ ਆ ਜਿਨ੍ਹਾਂ ਦੇ ਬੱਚੇ ਇੱਥੇ ਜੰਮੇ ਆ ਠੀਕ ਹੈ ਕਿ ਨਹੀਂ and they're maybe in their 40s or whatever ਠੀਕ ਹੈ ਨਾ ਉਹ ਇੱਥੇ like you know they were the first ones to arrive in a different country and ਉਹਨਾਂ ਦੇ ਬੱਚੇ ਤੇ ਜੰਮੇ ਹੈਗੇ ਠੀਕ ਹੈ ਕਿ ਨਹੀਂ I think it's first generational things, right? I think I see it more with them. I think I see it because of maybe a lack of education. I think I see it because of how they were raised. ਉਹ ਕਿਵੇਂ ਪੜ੍ਹੇ ਸੀ ਬਹੁਤ ਗੱਲਾਂ ਹੋ ਜਾਂਦੀਆਂ ਠੀਕ ਹੈ ਨਾ ਤੁਹਾਡਾ ਜਿਹੜਾ ਮਾਈਂਡਸੈਟ ਹੁੰਦਾ ਨਾ ਉਹ ਤੁਸੀਂ ਕਦੀ ਇੱਕ ਲੈਵਲ 'ਤੇ ਜੇ ਇਕੱਠੇ ਜੇ ਮਿਲਦੇ ਨਹੀਂ ਹੈਗੇ you know what I mean? And I'm the type of person I will mix with anybody, right? ਜਿਵੇਂ ਮਰਜ਼ੀ ਹੋਏ ਭਾਵੇਂ ਪੂਰੀ ਦੇਸੀ ਬੰਦਾ ਹੋਇਆ my father was like that too, you know? And he would just, you know, so was my mom. Like mix with anybody. There's no never, right? And I noticed that mostly in India of how different it was. And that's really important. But on a level, mentality level, so you make the person feel comfortable and never make anyone feel uncomfortable. But ਉਹ ਸਮਝਾਉਂਦੇ ਆ ਕਈ ਵਾਰੀ ਲੱਗਦਾ ਜਿਵੇਂ ਆਪਾਂ ਕੰਧ ਨਾਲ ਗੱਲ ਕਰੀ ਜਾਂਦੇ ਤਾਂ ਕੋਈ ਅਸਰ ਨਹੀਂ ਹੈਗਾ ਤੇ ਅਸਰ ਪੈਣਾ ਵੀ ਨਹੀਂ ਹੈਗਾ ਠੀਕ ਨਹੀਂ ਕਈ ਲੋਕਾਂ ਨੂੰ ਬਹੁਤ ਜ਼ਿੰਦਗੀ ਨਿਕਲ ਜਾਂਦੀ ਉਹਨਾਂ ਦੀ ਜਦ ਤੱਕ ਉਹਨਾਂ ਨੂੰ ਕੁਝ ਸਮਝ ਆਉਂਦਾ ਹੈ it takes generations sometimes, right? And I think there's just like, you know, it's like hitting a nail in that wall. I feel like it's not like fully it's stuck in there, but it's not like I don't know, but anyways, you guys know what I'm talking about, right? It's like ਕੰਧ ਜਿੱਦਾਂ ਨਾ ਆਪਾਂ ਕਿੱਲ ਮਾਰਦੇ ਆ ਤੇ ਜਿਵੇਂ ਕੰਧ ਨੂੰ ਤਾਂ ਦੁੱਖ ਲੱਗਣਾ ਨਹੀਂ ਹੈਗਾ no you guys are gonna laugh because ਮੇਰੀ ਜਿਹੜੀ ਪੰਜਾਬੀ 'ਚ ਨਾ ਸਮਝਾਉਣ ਤਰੀਕਾ ਆ ਉਹ ਬੜਾ ਪੁੱਠਾ ਜਿਹਾ ਹੁੰਦਾ ਹੈ ਜਿਵੇਂ ਮੈਨੂੰ ਸਮਝ ਆਉਂਦੀ ਹੈ ਰਾਈਟ ਕਿ ਕੰਧ ਨੂੰ ਤਾਂ ਕੋਈ ਦੁੱਖ ਲੱਗਣੀ ਪਰ ਆਪਣੀ ਕੋਸ਼ਿਸ਼ ਕਰ ਰਹੇ ਕਿ ਕਿੱਲ ਤੇ ਕਿੱਲ ਲਾਈ ਜਾਣਾ ਕਿ ਅਸੀਂ ਕੋਈ ਪੁਆਇੰਟ ਪ੍ਰੂਵ ਕਰਨ ਲੱਗੇ ਹਾਂ ਬਟ ਕੰਧ 'ਤੇ ਕੋਈ ਅਸਰ ਨਹੀਂ ਹੁੰਦਾ ਠੀਕ ਹੈ ਨਾ you guys will understand what I'm saying. And I definitely hope my ਪਹਿਲਾ ਜਿਹੜਾ ਮੈਂ ਪੋਡਕਾਸਟ ਆਪਾਂ ਗੱਲ ਕਰ ਸੀ ਆਇਰਲੈਂਡ ਦੀ ਆਸਟ੍ਰੇਲੀਆ ਦੀ ਤੇ ਹੋਰ ਜਗ੍ਹਾ ਦੀ ਉਹ ਰਿਕਾਰਡ ਹੋਇਆ because I hit a button when I was recording and a new recording started. So let's pray, right? If not, I can do a whole other podcast, no problem, right? I love talking to everybody about jo situation chal rahi hai. It's very important, okay? Again, yeah. So, but thank you so much for listening today. Let me check and make sure my other podcast is in here. Again, I want to thank everyone for their support. ਮੈਨੂੰ ਜਿਹੜੇ ਮੈਸੇजेस ਆਉਂਦੇ ਮੈਂ ਸੱਚੀ ਤੁਹਾਨੂੰ ਦੱਸਾਂ ਨਾ ਮੈਂ ਬੜੀ ਕੋਸ਼ਿਸ਼ ਕਰਦੀ ਹੁੰਦੀ ਸਾਰਿਆਂ ਨੂੰ ਜਵਾਬ ਦੇਣ ਦੀ it's just too many messages sometimes and it's hard to do, guys. But thank you so much for your support. ਬਹੁਤ ਸਾਰਾ ਪਿਆਰ ਤੁਹਾਡੀ ਆਵੇ ਰੂਬੀ ਨਾਗਰਾ ਬਾਸੀ RB Voice Foundation ਤੋਂ ਤੇ ਤੁਹਾਡੇ ਨਾਲ ਅਸੀਂ ਖੜੇ ਹੈਗੇ ਜੇ ਤੁਹਾਨੂੰ ਕੋਈ ਲੋੜ ਹੈਗੀ ਕਿਸੇ ਦੀ ਮਦਦ ਦੀ ਲੋੜ ਹੈਗੀ ਹੈ ਠੀਕ ਹੈ ਨਾ always money people, all right, but ਜੇ ਅਸੀਂ ਸਪੋਰਟ ਕਰ ਸਕਦੇ ਹਾਂ ਕਿਸੇ ਵੀ ਤਰੀਕੇ ਅਸੀਂ ਹਾਜ਼ਰ ਹੈਗੇ ਹਾਂ. Thank you so much for listening. ਫਿਰ ਗੱਲ ਕਰਦੇ ਹਾਂ. Bye bye now.